चंडीगढ़ ट्राई सिटी में रहता है और हर बंदे को अपनी गड्डी है, वो गड्डी इस करके नहीं करता ना तो उसकी पार्किंग चार्जेस लगते हैं ना उसको टैक्सी चक्कर है ना चलान की चक्कर है चंडीगढ़ की, उसको जो अपने रेट जिन्ने की उसको कस्टमर को 300 रुपये की गड्डी पै रही है वो अपने नाम नाल जी साडी कैब बुक करता सानू 100 रुपये की छड़ देने असीं उसको क्योंकि रेट आ साढ़े उस तो भी घट ने जो रेट साडा अज तुसीं अगर ओला उबर बुक करोगे ना जी जिहड़ा रेट तुहानू डबल दिखता तुहानू लगता कि वह डबल हो गया पर वो साडा एक्चुअल रेट 2 साल पुराना है। देखिया जाए प्राइवेट काम है एक तरह दिहाड़ी बढ़ेगी ता जाके कितने परिवार पलेगा, किस तरीके दे नाल तुसीं बैठोगे तो पिछे हुण इस टाइम किवें चलेगा काम? कंडीशन ही जी हो चुकी है कि 10-10 रुपए की चाह पत्ती अद्धा अद्धा किलो चीनी जा रही है किलो किलो, तुसीं आप ही सोच के देखो जिहड़ा 8-9 रुपए का सानू अपनी गड्डी की कॉस्ट पैंदी है जी आप पर किलोमीटर, तो इस टाइम असीं आपदे पल्लों पा के गड्डी चला रहे हैं जी किस तरह चला सकते, जिहड़ी सैलरी लगती है जी वो हर साल इनक्रीज होती है ठीक है जी, इंक्रीमेंट लगता है 2.5 डिग्री इंक्रीमेंट लगी है और जिहड़ा एग्रीगेटर पॉलिसी गाइडलाइनस है उहदे नाल ढज्जियां डा रहे जी, ना कोई साडा इंश्योरेंस करा रहे हैं, साढ़े ड्राइवरों की डैथ हो रही है जी, किसी कोई मैडिकल सहूलत नहीं है, तुम कहने भी क्राउड नहीं होना चाहिए, असं कहने सू 10 जन की परमिशन दे रहे हो, किसी तरीके नहीं है सानू थ्रैट दिता जा रहा है कि किसी तरीके इतों उठो असं बैठन नहीं देवे। देख लो D5 चैनल पंजाबी 25 सैक्टर असं चंडीगढ़ खड़े हाँ तो इतने जेडे कैब ड्राइवर्स ने उन्होंने हड़ताल की हुई है 15 अगस्त तक चक्का जाम तो अणमिथे समय तक भुख हड़ताल से बैठे हुए हैं, इतने कौन ने है जेडे कैब ड्राइवर्स ने बेसिकली जी असं ऐप्स यूज करते हैं, तुम जो कि आना जाना हों तो सब तो सौखा काम होंगे कि थोड़े फोन के कोई ऐप पई हुई होंगी है जिदा इन ड्राइवर हो गया या ओला या उबर हो गई तो वह तुम जो अपने फोन तो बुलाते हो तो कैब जी थोड़े डोर स्टैप पर आ जाती है, वो सारे ड्राइवर इतने इस टाइम जोड़ा उन्होंने ऑपरेटर जोड़े ने उन्होंने इतने हड़ताल की हुई है 15 अगस्त तक, वो कहें कि असी चक्का जाम रखा मतलब कि उन्होंने कैब सर्विस नहीं दी जाएगी जी भी किसी ऐप न रिलेटिड चल रही है, हरियाणा के भी इतने ने पंजाब के भी इतने ने और उस उन्होंने अणमिथे समय तक जी है वह भुख हड़ताल की गल की है, साढ़े अमनदीप सिंह ने इतने भुख हड़ताल से बैठे हुए उन्होंने गलबात करते हैं, तुम अब भुख हड़ताल से बैठे हुए हो इतने और जिहड़ियां ऐप्स ने डिफरेंट डिफरेंट ओला उबर वगैरह असी भी सौखी सर्विस उससे लैंदे हां नाल दी नाल फोन करो ऐप ते जाओ ते डोर स्टैप ते अवेलेबल हुंदी है, ते हुण तुसीं कहा कि 15 तक चक्का जाम तुसीं रखोगे, असल दे विच तुहाडे इशूज़ की ने की लैके बैठे हो तुसीं? मैम इशू साडा ना जी रेट का सब तो वड्डा इशू है जी, साडा रेट जिहड़ा है ना जी वो डी इनक्रीज हो रहा है, जो साडा 2018 दे विच साडा रेट जिहड़ा सीगा जी वो 25 रुपए पर किलोमीटर सी ऐप दे थ्रू ठीक है जी, तो साडा सी एन जी का रेट 30 रुपये सीगा जी, अज साडा सी एन जी का रेट जिहड़ा हैगा जी वो हो गया जी 90 रुपए, तो साडा रेट जिहड़ा किलोमीटर का हैगा जी वो 8 रुपए ऐप के थ्रू, तो जिहड़ा 8-9 रुपए का सानू अपनी गड्डी की कॉस्ट पैंदी है जी आप पर किलोमीटर, तो इस टाइम असीं आपदे पल्लों पा के गड्डी चला रहे हैं जी किस तरह चला सकते, किसी की सैलरी लगती है जी वो हर साल इनक्रीज होती है ठीक है जी, इंक्रीमेंट लगता है 2.5 डिग्री इंक्रीमेंट लगी जाते हैं और प्रशासन जो 25-30 रुपये रेट दे सकता है मिनिमम रेट तय कर सकता है, 34 रुपये उन्हें लिस्ट जारी की है कि 34 थोड़ा रेट हैगा जी 2022 का, तो वो हर साल इनक्रीज होता है, ये घट क्यों रहा है? ऐपा तो कोई भी सुनवाई नहीं हो रही, ऐप किसी की प्रशासन की नहीं सुन रही ना राज्य सरकार की सुन रही है ना सेंटर सरकार की सुन रही है जी, जो तक तुम शायद मेरे ख्याल से जो आप नंबर 2 से देखिए तो जो मेमो तैयार किया है ये खास करके तुम गल की कि बाइक टैक्सी जो 2-व्हीलर टैक्सी या कैब सू अवेलेबल होंगी है मोटरसाइकिल या किसी तरीके वह भी तुम कह रहे हो कि उन्होंने बैन करो, वो की कारण है क्योंकि वह भी तो रोजगार मिल रहा है ना कुछ लोगों को? मैम जो बाइक है ना जो वाइट प्लेट पर है, वाइट प्लेट प्राइवेट व्हीकल कमर्शियल यूज नहीं कर सकते, यह 1980 एक्ट लिखा हुआ है और दिल्ली सरकार ने ये खिलाफ़ सुप्रीम कोर्ट के केस भी जितया जी, जिसके खिलाफ रैपिडो के खिलाफ केस लग्या सी और सुप्रीम कोर्ट ने उन्हें कह दिता कि पब्लिक सेफ्टी नहीं है इनू एग्रीगेटर लाइसेंस देना ही नहीं है मिलना ही नहीं चाहिए, तो फिर वो इतने किवें चल रही ने जो दिल्ली बैन है तो इतने भी बैन है, इतने स्टोरी है जी इतने चलान कट रहे हैं, चलान यदा सोल्यूशन नहीं है जी, जी एप्लीकेशन तो राइड बुक होंगी है जां राइड वो अटैच होंगी है मोटरसाइकिल जां गड्डी अटैच होंगी है उस एप्लीकेशन से बैन लगाओ, जो उन्हें एग्रीगेटर लाइसेंस ही नहीं मिले उन्होंने तो क्यों चल रही है विदाउट लाओ वो सरकार और सरकार का रेवन्यू और साडा और पब्लिक का और सेफ्टी वाइज सारे चीज़ों का वो खनन कर रही है जी उलंघना कर रही है,
और जिहड़ा एग्रीकल्चर पॉलिसी गाइडलाइनस उहदे नाल ढज्जियां डा रहे जी, ना कोई साडा इंश्योरेंस करा रहे है, साढ़े ड्राइवरां दी डैथ हो रही है जी, किसी नूं कोई मैडिकल सहूलत नहीं है। ਪਰਟੀਕੂਲਰ ਲਿਖਿਆ ਕਿ ਐਗਰੀਗੇਟਰ ਗਾਈਡਲਾਈਨ ਜਿਹੜੀਆਂ 20-20 ਨੇ ਉਹਦੇ ਅਨੁਸਾਰ ਮੈਡੀਕਲ ਇੰਸ਼ੋਰੈਂਸ ਦੀ ਤੁਸੀਂ ਇੱਕ ਮੰਗ ਕਰ ਰਹੇ ਹੋ, ਇੱਕ ਤੁਸੀਂ ਉਹਦੇ ਨਾਲ ਜਿਹੜਾ ਹੈਗਾ ਮੇਰੇ ਖਿਆਲ 'ਚ 10 ਲੱਖ ਦੀ ਇੰਸ਼ੋਰੈਂਸ ਜਿਹੜੀ ਹੈਗੀ ਹੈ ਉਹ ਟਰਮ ਇੰਸ਼ੋਰੈਂਸ ਦੀ ਗੱਲ ਕਰ ਰਹੇ ਹੋ। 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਔਰ ਇਹ ਗਾਈਡਲਾਈਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਕੈਬ ਐਗਰੀਗੇਟਰ ਜਿਹੜਾ ਵੀ ਹੋਏਗਾ ਲਾਇਸੈਂਸ ਲਏਗਾ ਉਹਦੇ ਅਧੀਨ ਜਿਹੜਾ ਵੀ ਕੈਬ ਆਪਰੇਟਰ ਡਰਾਈਵਰ ਉੱਤੇ ਗੱਡੀ ਚਲਾਏਗਾ ਉਹਦਾ 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਜਦੋਂ ਔਨ ਰੋਡ ਹੋਏਗਾ ਉਸੇ ਦਿਨ ਤੋਂ ਸਟਾਰਟ ਹੋਏਗਾ ਫਸਟ ਡੇ ਤੋਂ ਫਸਟ ਕਿਲੋਮੀਟਰ ਤੋਂ और हर साल 5-10% इंक्रीज होएगा। 10 लाख का टर्म इंश्योरेंस होएगा वो भी 10% इंक्रीज होएगा। वो आज 2018 तो ओला उबर चली है जी, आज तक एक भी इंश्योरेंस नहीं कराया कंपनियां ने। तुसी कहना चाहते हो कि जिहड़ियां कंपनीज ने जिहड़ी उबर ओला इन ड्राइव जिहड़ी कंपनीज ने एग्रीगेटर जिहड़ी हैगी पॉलिसी दे अंडर उन्हां कंपनीज नूं ही जिहड़ा ड्राइवर ओन करदे है या जिहड़ा हायर करदे है उसका इंश्योरेंस करवाना पएगा। 5 लाख का इंश्योरेंस करवाउण मैडिकल इंश्योरेंस ते टर्म इंश्योरेंस करवाउण 10 लाख का। ਇਹਦੇ ਇਲਾਵਾ ਤੁਹਾਡੇ ਕਿਹੜੇ ਹੋਰ ਨੇ, ਕਿਉਂਕਿ ਕੈਬ ਆਟੋ ਤੁਸੀਂ ਖਾਸ ਕਰਕੇ ਸੰਯੁਕਤ ਮੋਰਚਾ ਦੀ ਇੱਥੇ ਗੱਲ ਕਰ ਰਹੇ ਹੋ ਤੇ ਤੁਹਾਡੇ ਹੋਰ ਕਿਹੜੇ ਕਿਹੜੇ ਸਾਡੇ ਜਿਹੜੀਆਂ ਐਗਰੀਗੇਟਰ ਕੰਪਨੀਆਂ ਹੈਗੇ ਨੇ ਜੀ ਜਿਨ੍ਹਾਂ ਨੂੰ ਲਾਇਸੈਂਸ ਨਹੀਂ ਮਿਲਿਆ ਜੀ, ਇਨ ਡਰਾਈਵਰ, ਆਪਣੀ ਕੈਬ, ਪੇਰੂ, ਮਾਈਨ, ਇਹਨਾਂ ਕੰਪਨੀਆਂ ਨੂੰ ਜੇ ਉਹਨਾਂ ਨੂੰ ਲਾਇਸੈਂਸ ਨਹੀਂ ਮਿਲਿਆ, ਜੀਐਸਟੀ ਨੰਬਰ, ਜੀਐਸਟੀ ਨੰਬਰ ਇਹਨਾਂ ਕੋਲ ਸਾਰਿਆਂ ਕੋਲ ਹੈ ਜੀ, ਜੀਐਸਟੀ ਨੰਬਰ ਮੈਂ ਵੀ ਲੈ ਸਕਦਾ 2 ਗੱਡੀਆਂ 'ਤੇ, ਠੀਕ ਹੈ ਜੀ, ਪਰ ਉਹ ਐਗਰੀਗੇਟਰ ਨਹੀਂ ਬਣ ਸਕਦਾ, ਉਹ ਰਨ ਨਹੀਂ ਕਰ ਸਕਦਾ ਸਟੇਟ ਦੇ ਵਿੱਚ ਐਪ ਦੇ ਥਰੂ ਕਿਸੇ ਨੂੰ ਵੀ। ਐਗਰੀਗੇਟਰ ਪਾਲਿਸੀ ਦੇ ਵਿੱਚ ਲਿਖਿਆ ਹੈ ਕਿ ਜੇ ਤੁਸੀਂ ਐਗਰੀਗੇਟਰ ਬਣਨਾ ਹੈ ਔਰ ਸਟੇਟ ਦਾ ਇਹ ਰਾਈਟ ਹੈਗਾ, ਪ੍ਰਸ਼ਾਸਨ ਦਾ ਰਾਈਟ ਹੈ, ਜੇ ਉਹਨੇ ਐਗਰੀਗੇਟਰ ਲਾਇਸੈਂਸ ਨਹੀਂ ਲਿਆ ਤਾਂ ਉਹ ਕਿਸੇ ਵੀ ਗੱਡੀ ਨੂੰ ਕਿਸੇ ਨੂੰ ਡਰਾਈਵਰ ਨੂੰ ਐਪਲੀਕੇਸ਼ਨ ਦੇ ਵਿੱਚ ਐਡ ਨਹੀਂ ਕਰ ਸਕਦਾ ਜਦੋਂ ਤੱਕ ਉਹਦੇ ਕੋਲ ਐਗਰੀਗੇਟਰ ਲਾਇਸੈਂਸ ਨਹੀਂ ਹੈ। ਠੀਕ ਹੈ ਜੀ, ਜੇ ਲਾਇਸੈਂਸ ਲੈਂਦਾ ਤਾਂ ਉਹਦਾ ਜਿਹੜਾ ਜਿਹੜੇ ਰੂਲਸ ਔਰ ਰੈਗੂਲੇਸ਼ਨ ਹੈ ਜਿਹੜਾ 100 ਰੁਪਏ ਦੀ ਰਾਈਡ ਲਗਾਉਂਦਾ ਉਹਦੇ 'ਤੇ ਕੋਈ ਐਪ 'ਤੇ ਤਾਂ ਉਹਦੇ 'ਚ 20% ਕਮਿਸ਼ਨ ਮੈਕਸੀਮਮ ਜਿਹੜਾ ਹੈ ਉਹ ਐਪਲੀਕੇਸ਼ਨ ਲੈ ਸਕਦੀ ਹੈ ਔਰ 80% ਹੈ ਡਰਾਈਵਰ ਨੂੰ ਮਿਲੇਗਾ। ਔਰ ਇੱਥੇ ਸਾਰੀਆਂ ਐਪਲੀਕੇਸ਼ਨਾਂ ਚਾਹੇ ਉਹ ਲੀਗਲ ਹੈ ਚਾਹੇ ਇਲੀਗਲ ਹੈ 40% 35% ਤੋਂ ਥੱਲੇ ਕੋਈ ਲੈ ਹੀ ਨਹੀਂ ਰਿਹਾ ਜੀ। ਇਲੀਗਲ ਐਪਲੀਕੇਸ਼ਨ ਦਾ ਤੁਹਾਡਾ ਕੀ ਮਤਲਬ ਹੈ? ਜਿਨ੍ਹਾਂ ਨੂੰ ਐਗਰੀਗੇਟਰ ਲਾਇਸੈਂਸ ਨਹੀਂ ਮਿਲਿਆ ਜੀ। ਕਿਹੜੀਆਂ ਨੇ? ਇਨ ਡਰਾਈਵਰ, ਆਪਣੀ ਕੈਬ, ਪੇਰੂ, ਮਾਈਨ, ਬਲਾਬਲਾ, ਇਹ ਸਾਰੀਆਂ, ਫੀਗੋ ਵੀ ਹੈ ਜੀ ਔਰ ਹੋਰ ਵੀ ਬਹੁਤ ਆ ਰਹੀਆਂ ਜੀ, ਪੋਰਟਲ ਹੈ, ਜੀਓ ਵੀ ਆਉਣ ਵਾਲੀ ਹੈ, ਬਲੂ ਸਮਾਰਟ ਹੈ, ਸਾਰੀਆਂ ਚੀਜ਼ਾਂ ਆਉਣ ਵਾਲੀਆਂ ਨੇ ਜਿਹੜੀਆਂ ਸਾਨੂੰ ਦਿਖ ਰਿਹਾ ਹੈ ਕਿ ਸਾਡਾ ਇਹ ਧੰਦਾ ਬਿਲਕੁਲ ਜ਼ੀਰੋ ਕਰ ਦੇਣੀ ਹੈ। आप हरियाणा से, तुसी हरियाणा तो पंजाबी बोल सकते हो, पंजाबी च गल कर सकते हो, चलो जिद्दां भी गल करोगे, हरियाणा दे तुसी एसोसिएशन दे प्रधान हो दे? जी जी जी, मेरा नाम सोमवीर है जी। तुसी भी इकट्ठे मोर्चे दे विच हैगे हो, तुहाडे डेफिनेटली यही सारे तुहाडे भी मुद्दे हैगे? बिल्कुल यही मुद्दे हैं जी सारे। की कहना चाहोगे तुसी? मैं यही कहना चाहती प्रशासन तो मांग कर रहे जी, इन कंपनियां दे नकेल कसी जावे ते इन्हां नूं कहा जावे जिहड़ी साडी जिहड़ी ਮੰਗ ਉਹਨਾਂ ਨੂੰ ਛੇਤੀ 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 ਪੂਰਾ ਕੀਤਾ ਜਾਵੇ, ਇਹੀ ਮੰਗ ਹੈ ਜੀ ਸਾਡੀ। ਪਰ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਵੇਰ ਦੇ ਇੱਥੇ ਬੈਠੇ ਹੋਏ ਹੋ, ਸ਼ੁਰੂ ਕੀਤੀ ਅੱਜ ਤੁਸੀਂ ਆਪਣੀ ਹੜਤਾਲ, ਤੁਹਾਨੂੰ ਹਜੇ ਤੱਕ ਕਿਸੇ ਤਰੀਕੇ ਦਾ ਕਿਸੇ ਕੰਪਨੀ ਵੱਲੋਂ ਜਾਂ ਕਿਸੇ ਵੱਲੋਂ ਕੋਈ ਰਿਸਪਾਂਸ ਆਇਆ? ਫਿਲਹਾਲ ਕੋਈ ਰਿਸਪਾਂਸ ਨਹੀਂ ਆਇਆ ਜੀ, ਉੱਪਰ ਸੇ ਹਮੇ ਤੋਂ ਪੁਲਿਸ ਡਿਪਾਰਟਮੈਂਟ ਕੀ ਤਰਫ ਸੇ ਇਹ ਹੋਰ ਚੇਤਾਵਨੀ ਆ ਰਹੀ ਹੈ ਕਿ ਆਪ ਉਠੋ ਯਹਾਂ ਸੇ, 15 ਅਗਸਤ ਤੱਕ ਤੁਮ ਕਰ ਨਹੀਂ ਸਕਤੇ, ਉਠੋ ਯਹਾਂ ਸੇ, ਹਮੇ ਤੋ ਯਹ ਆ ਰਹੀ ਹੈ, ਕੋਈ ਐਡਮਿਨਿਸਟ੍ਰੇਸ਼ਨ ਕਾ ਯਹਾਂ ਨਹੀਂ ਆਇਆ ਜੀ, हम तो ये कह दिया जी उठने वाले हम नहीं बेच सकते, हमें मुकदमा दर्ज करो, अरेस्ट करो, तुम्हारा काम, उठने वाले नहीं, हमारे साथ ही बैठे, हम बैठे हैं। मैं प्रशासन जिहड़े प्रशासन के अधिकारी है जिन्हें नाल साडियां डिमांड्स ने वो एसटी डिपार्टमेंट है जी, स्टेट ट्रांसपोर्ट डिपार्टमेंट, उन्हों का कोई भी बंदा अज तक इतने नहीं पहुंचा जी, ना ही साढ़े नाल गल कर रहा है, साढ़े नाल कोई नहीं, साढ़े नाल साढ़े सेफ्टी वास्ते जो पुलिस वाले खड़े ने वो साडी सिक्योरिटी वास्ते खड़े ने, साडा साथ दे रहे हैं, पर उन्होंने असं की गल करिए जो सा डिमांड्स उन्होंने पता ही नहीं है। DSP विजिलेंस राम गोपाल जी ने असं कल मिले हैं जी, STA साहब न कल मिले जी, ADC साहब न कल मिले जी, आ लैटर से उन्होंने सूचना दे चुके हैं कि असं इतने पड़ता असं बह रहे हैं स्ट्राइक से, तो जो असं बैठ जो वो कह रहे थोड़े को परमिशन नहीं सूँ सवेरे ही ना बैठन देंगे, फिर तुम सूँ सवेरे असं उन्होंने कल ही कहा अं बैठा, जे थोड़ा कोई लगता है कि असं लॉ के खिलाफ जा रहे हैं, असं रोड ब्लॉक नहीं कर रहे, शांतमय ढंग में बैठ रहे हैं, गड्डी साड़ी है, असं आपकी गड्डी बंद कर रहे हैं, किसी दूसरे की गड्डी नहीं बंद कर रहे, ਭੁੱਖ ਪ੍ਰੋਟੈਸਟ ਜਿੱਥੇ ਰੈਲੀ ਗਰਾਊਂਡ ਹੈ ਅਸੀਂ ਉੱਥੇ ਬੈਠ ਰਹੇ ਹਾਂ, ਅਸੀਂ ਕਿਹਾ ਤੁਹਾਨੂੰ ਕਹਿ ਤੁਸੀਂ ਕਹਿੰਦੇ ਵੀ ਕਰਾਊਡ ਨਹੀਂ ਹੋਣਾ ਚਾਹੀਦਾ, ਅਸੀਂ ਕਹਿੰਦੇ ਸਾਨੂੰ 10 ਜਣਿਆਂ ਦੀ ਪਰਮਿਸ਼ਨ ਦੇ ਰਹੋ, ਕਿਸੇ ਤਰੀਕੇ ਨਾਲ ਨਹੀਂ ਹੈ, ਸਾਨੂੰ ਥ੍ਰੈਟ ਦਿੱਤਾ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਤੁਸੀਂ ਇੱਥੋਂ ਉੱਠੋ, ਅਸੀਂ ਬੈਠਣ ਨਹੀਂ ਦੇਵਾਂਗੇ। ਪਰਮਿਸ਼ਨ ਲੈਣ ਦਾ ਕੀ ਮਤਲਬ ਮੈਮ, ਜਦੋਂ ਅਸੀਂ ਸੂਚਨਾ ਦੇ ਚੁੱਕੇ ਹਾਂ, ਮੇਲਸ ਕਰ ਚੁੱਕੇ ਹਾਂ, ਸਾਰੇ ਹਜ਼ਾਰਾਂ ਨੂੰ ਭੇਜਿਆ, ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਸੀਂ 7 ਤਰੀਕ ਨੂੰ, ਜੇ ਤੁਸੀਂ ਉਦੋਂ ਵੀ ਨਹੀਂ ਕਰਨ ਦੇਣੀ ਸੀ, ਤੁਸੀਂ ਪਹਿਲਾਂ ਪਰਮਿਸ਼ਨ ਕਹਿੰਦੇ ਵੀ ਗਰੰਟਡ ਹੀ ਨਹੀਂ ਹੈ, ਫਿਰ 2 ਦਿਨਾਂ 'ਚ ਸਾਨੂੰ ਤੁਸੀਂ ਆਫਿਸ 'ਚ ਧੱਕੇ ਖਵਾਏ, ਅੱਜ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ, ਅਸੀਂ ਭਜਾ ਦਾਂਗੇ ਤੁਹਾਨੂੰ, ਤੁਸੀਂ ਚੱਲੋ। ਤੁਹਾਡਾ ਕੀ ਨਾਮ ਹੈ ਜੀ? ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਕਿਸ ਐਸੋਸੀਏਸ਼ਨ ਦੇ ਨਾਲ ਹੋ? ਅਜਾ ਟੈਕਸੀ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ ਚੰਡੀਗੜ੍ਹ ਦਾ। ਜਿੱਥੋਂ ਤੱਕ ਗੱਲ ਤੁਹਾਡੇ ਹੁਣ ਤੁਸੀਂ ਦੋਨੋਂ ਤੁਸੀਂ ਵੀ ਔਰ ਅਮਨਦੀਪ ਜੀ ਵੀ ਦੋਨੋਂ ਬੈਠੇ ਹੋਏ ਨੇ ਇੱਥੇ ਹਾਂ ਭੁੱਖ ਹੜਤਾਲ ਤੇ ਤੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਵੀ ਜਿਸ ਤਰੀਕੇ ਦੇ ਨਾਲ ਥੋੜਾ ਸਾਨੂੰ ਕਹਿ ਰਹੇ ਨੇ ਤੇ ਉਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਵੀ ਤੁਹਾਡੀ ਇਹ ਕੈਰੀ ਫਾਰਵਰਡ ਹੋ ਸਕੇਗੀ ਅੱਗੇ? ਦੇਖੋ ਜੀ ਅਸੀਂ ਤਾਂ ਬੈਠੇ ਹਾਂ ਲਾਸਟ ਐਂਡ ਤੱਕ ਕਿਉਂਕਿ ਅੱਕ ਕੇ ਬੈਠੇ ਹਾਂ। ਪਹਿਲਾਂ 2020 ਤੋਂ ਸਟ੍ਰਾਈਕਾਂ ਕੀਤੀਆਂ ਹੈਗੀਆਂ ਜਦੋਂ ਵੀ ਇਹਨਾਂ ਨੇ ਮੰਗ ਪੱਤਰ ਲੈ ਲਿਆ ਆਸ਼ਵਾਸਨ ਦੇ ਦਿੱਤੇ। ਹੁਣ ਵੀ ਅਸੀਂ ਬੈਠੇ ਹੁਣ ਵੀ ਬਾਰ ਬਾਰ ਜਾ ਰਹੇ 26 ਤਰੀਕ ਦੀ ਸਟ੍ਰਾਈਕ ਕੀਤੀ ਸੀਗੀ ਜਨਵਰੀ ਦੀ ਉਦੋਂ ਵੀ ਇਹਨਾਂ ਨੇ ਆਸ਼ਵਾਸਨ ਦੇ ਦਿੱਤੇ ਸੀਗੇ ਮੰਗ ਪੱਤਰ ਲੈ ਲਏ ਸੀਗੇ। ਹੁਣ ਤੁਹਾਨੂੰ ਫਿਰ ਕਹਿੰਦੇ ਨੇ ਕਿ ਮੰਗ ਪੱਤਰ ਦੇ ਦਿਓ 15 ਦਿਨ ਦਾ ਟਾਈਮ ਦੇ ਦਿਓ ਪਰ ਨਹੀਂ ਹੁਣ ਅਸੀਂ ਉਹਨਾਂ ਚੀਜ਼ਾਂ ਤੋਂ ਅੱਕ ਚੁੱਕੇ ਹਾਂ ਬਿਲਕੁਲ ਹੀ। ਅਸੀਂ ਭੁੱਖ ਹੜਤਾਲ ਤੇ ਬੈਠੇ ਤਾਂ ਹੀ ਹਾਂ 15 ਤਰੀਕ ਤੱਕ ਭੁੱਖ ਹੜਤਾਲ ਅਸੀਂ ਮਤਲਬ ਕਿ ਚੱਕਾ ਜਾਮ ਕਰਾਂਗੇ ਉਸ ਤੋਂ ਬਾਅਦ ਸਾਡੀ ਭੁੱਖ ਹੜਤਾਲ ਬਿਲਕੁਲ ਕੰਟੀਨਿਊ ਰਹੇਗੀ ਚਾਹੇ ਅਸੀਂ ਮਰ ਵੀ ਜਾਈਏ ਤਾਂ ਵੀ ਕੋਈ ਨਹੀਂ ਜੀ ਹੁਣ। ਪਰ ਫਿਰ ਵੀ ਉਹਦੇ ਬਾਵਜੂਦ ਵੀ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਸਰਵਾਈਵਲ ਦਾ ਹੀ ਬਹੁਤ ਵੱਡਾ ਕੁਐਸਚਨ ਹੁੰਦਾ ਹੈ ਤੁਹਾਨੂੰ ਮਤਲਬ ਕਿ ਜ਼ਿੰਦਾ ਰਹਿਣਾ ਹੀ ਔਖਾ ਹੋਇਆ ਪਿਆ ਜਿੱਥੇ ਟਮਾਟਰਾਂ ਦੀ ਜਿਹੜੀ ਕੀਮਤ ਹੈ 240-260 ਨੂੰ ਲੱਗ ਗਈ ਸੀਗੀ ਸਬਜ਼ੀ ਹਰ ਚੀਜ਼ ਮਹਿੰਗੀ ਹੈ ਤੁਸੀਂ ਤਾਂ ਇੱਥੇ ਭੁੱਖ ਹੜਤਾਲ ਤੇ ਬੈਠੇ ਹੋ ਪਿੱਛੇ ਪਰਿਵਾਰ ਵੀ ਹੈਗਾ ਹੈ ਦੇਖਿਆ ਜਾਏ ਪ੍ਰਾਈਵੇਟ ਕੰਮ ਹੈਗਾ ਇੱਕ ਤਰ੍ਹਾਂ ਦਿਹਾੜੀ ਬਣੇਗੀ ਤਾਂ ਜਾ ਕੇ ਕਿਤੇ ਪਰਿਵਾਰ ਪਲੇਗਾ ਕਿਸ ਤਰੀਕੇ ਦੇ ਨਾਲ ਤੁਸੀਂ ਬੈਠੋਗੇ ਤਾਂ ਪਿੱਛੇ ਹੁਣ ਇਸ ਟਾਈਮ ਕਿਵੇਂ ਚੱਲੇਗਾ ਕੰਮ? ਉਹ ਤਾਂ ਪਹਿਲਾਂ ਹੀ ਨਹੀਂ ਜਾ ਰਹੇ ਉਹ ਤਾਂ ਮੈਂ ਕਹਿੰਦਾ 2 ਮਹੀਨੇ ਤੋਂ 4-6 ਮਹੀਨੇ ਤੋਂ ਪਹਿਲਾਂ ਹੀ ਨਹੀਂ ਜਾ ਰਹੇ ਹੈਗੇ ਇਹ ਤਾਂ ਟਮਾਟਰ ਹੁਣ ਮਹਿੰਗੇ ਹੋਏ ਨੇ ਸਾਡਾ ਤਾਂ ਪਹਿਲਾਂ ਹੀ ਨਹੀਂ ਜਾ ਰਹੇ ਹੈਗੇ ਕੰਡੀਸ਼ਨ ਹੀ ਇਹ ਜੀ ਹੋ ਚੁੱਕੀ ਹੈ ਕਿ 10-10 ਰੁਪਏ ਦੀ ਚਾਹ ਪੱਤੀ ਅੱਧਾ ਅੱਧਾ ਕਿਲੋ ਚੀਨੀ ਜਾ ਰਹੀ ਹੈ ਕਿਲੋ ਕਿਲੋ ਤੁਸੀਂ ਆਪੇ ਸੋਚ ਕੇ ਦੇਖੋ ਸਾਨੂੰ ਟਮਾਟਰ ਦਾ ਮਤਲਬ ਹੀ ਨਹੀਂ ਅਜਾ ਫਿਰ ਇੱਦਾਂ ਹੀ ਟਮਾਟਰ ਜਗ੍ਹਾ ਉਹ 1-1 ਰੁਪਏ ਦਾ ਟਮਾਟਰ ਦਾ ਪਾਊਚ ਪਾ ਕੇ ਆਪਣੇ ਦਿਲ ਨੂੰ ਤਸੱਲੀ ਦੇ ਲੈਂਦੇ ਆ ਕਿ ਕੋਈ ਗੱਲ ਨਹੀਂ ਸਬਜ਼ੀ ਇਕੱਠੀ ਕਰਨੀ ਆ ਕਰ ਲਓ ਥੋੜੀ ਬਹੁਤ ਕੰਡੀਸ਼ਨ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਨਾ ਇਸੇ ਕਰਕੇ ਬੈਠੇ ਹਾਂ ਜੀ। ਤੁਹਾਡਾ ਕੋਈ ਵਫਦ ਤੁਸੀਂ ਲੈ ਕੇ ਗਏ ਹੋ ਜਾਂ ਪ੍ਰਸ਼ਾਸਨ ਨੂੰ ਘੱਟੋ ਘੱਟ ਤੁਸੀਂ ਭੁੱਖ ਹੜਤਾਲ ਤੇ ਬੈਠ ਗਏ ਤੁਹਾਡਾ ਕੋਈ ਵਫਦ ਜਾ ਕੇ ਸਿੱਧੇ ਸਿੱਧੇ ਤੌਰ ਤੇ ਮਿਲਿਆ ਜਾ ਕੇ ਉੱਥੇ? ਕੱਲ ਅਸੀਂ ADC ਸਾਹਿਬ ਮੈਂ ਸਰ ਨੂੰ ਦੇ ਆਏ ਜੀ ਰੁਪੇਸ਼ ਜੀ ਆਏ ਨਵੇਂ ਸਾਡੇ IAS ਆਫੀਸਰ ਆਏ ਹੈ ਉਹਨਾਂ ਨੂੰ ਇਹ ਤੇ ਕੁਝ ਇਲੀਗਲ ਐਪਸ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ ਤੇ ਕੁਝ ਲਾਅ ਨੇ ਉਹ ਸਾਰੇ ਉਹਨਾਂ ਨੂੰ ਨੱਥੀ ਕਰਕੇ ਦੇ ਦਿੱਤੇ ਨੇ ਜੀ ਜਿਹੜੀਆਂ ਅਸੀਂ RTIਆਂ ਪਾਈਆਂ ਸੀ ਉਹ ਵੀ ਦੇ ਦਿੱਤੀਆਂ ਨੇ ਉਹਨਾਂ ਨੇ ਸਾਨੂੰ ਕਿਹਾ ਸੀ ਤੁਸੀਂ ਬੈਠੋ ਥੋੜਾ ਐਡਮਿਨਿਸਟ੍ਰੇਸ਼ਨ ਦਾ ਬੰਦਾ ਤੁਹਾਨੂੰ ਆ ਕੇ ਗੱਲ ਕਰੇਗਾ ਤੁਸੀਂ ਉਹਨਾਂ ਨਾਲ ਗੱਲ ਕਰਨਾ ਅਗਰ ਤੁਹਾਨੂੰ ਠੀਕ ਲੱਗੇ ਤਾਂ ਫਿਰ ਤੁਸੀਂ ਅੱਗੇ ਦੀ ਆਪਣਾ ਡਿਸੀਜਨ ਲੈ ਲੈਣਾ ਅਸੀਂ ਵੇਟ ਕਰ ਰਹੇ ਹਾਂ ਜੀ ਹੁਣ ਔਰ ਬੱਚ ਹੁਣ ਸਾਨੂੰ ਇਹ ਫੋਨ ਆਉਣ ਲੱਗ ਗਏ ਜਾਂ ਸਾਨੂੰ ਕਹਿਣ ਲੱਗ ਗਏ ਨੇ ਕਿ ਤੁਸੀਂ ਪਰਮਿਸ਼ਨ ਨਹੀਂ ਲਈ ਤੇ ਤੁਸੀਂ ਉੱਠੋ ਇੱਥੋਂ ਅਸੀਂ ਬੈਠਣ ਨਹੀਂ ਦੇਵਾਂਗੇ ਤੇ ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ ਜੇ ਉਹਨਾਂ ਨੂੰ ਸਾਡੇ ਤੋਂ ਕਿਸੇ ਦਿੱਕਤ ਪਰੇਸ਼ਾਨੀ ਆ ਰਹੀ ਹੈ ਸਾਨੂੰ 5-7 ਬੰਦੇ ਨੂੰ ਜੇ 5-7 ਬੰਦੇ ਮਿਲੀ ਤਾਂ 2 ਬੰਦੇ ਨੂੰ ਤਾਂ ਪਰਮਿਸ਼ਨ ਦਿਓ ਸ਼ਾਂਤਮਈ ਢੰਗ ਕਰਨਾ ਸਾਡਾ ਅਧਿਕਾਰ ਹੈ ਪ੍ਰੋਟੈਸਟ ਕਰ ਸਕਦੇ ਹਾਂ ਅਸੀਂ ਔਰ ਉੱਥੇ ਕਰ ਰਹੇ ਹਾਂ ਜਿੱਥੇ ਤੁਹਾਨੂੰ ਪਰਮਿਸ਼ਨ ਮਿਲੀ ਹੋਈ ਹੈ ਜੀ ਪ੍ਰੋਟੈਸਟ ਕਰਨਾ ਤੇ ਇੱਥੇ ਹੀ ਕਰਨਾ ਤੇ ਸਾਡੇ ਆਪਣੇ ਹੱਕ ਲਈ ਵੀ ਅਸੀਂ ਨਹੀਂ ਲੜ ਸਕਦੇ ਤੇ ਕਿੱਥੇ ਲੜੀਗੀ ਜੀ। ਤੁਹਾਨੂੰ ਯਾਦ ਹੋਏਗਾ ਕੁਝ ਦੇਰ ਪਹਿਲੇ ਕਿਸਾਨਾਂ ਨੇ ਵੀ ਜਿਹੜਾ ਉਹ ਲੰਬਾ ਸੰਘਰਸ਼ ਕੀਤਾ 1 ਸਾਲ ਤੱਕ ਉਹ ਦਿੱਲੀ ਦੀਆਂ ਬਰੂਹਾਂ ਤੇ ਜਿਹੜੇ ਉਹ ਬੈਠੇ ਰਹੇ ਔਰ ਉਹਦੇ ਬਾਅਦ ਵੀ ਬਹੁਤ ਕੁਝ ਹੋਇਆ ਬਹੁਤ ਲੰਬਾ ਸੰਘਰਸ਼ ਸੀਗਾ ਉਹਦੇ ਚ ਉਹਨਾਂ ਨੇ ਬਹੁਤ ਕੁਝ ਝੇਲਿਆ ਤਾਂ ਵੀ ਜਾ ਕੇ ਉਹਨਾਂ ਦੀ ਅੱਧ ਕਚਰੀ ਜਿਹੜੀ ਡਿਮਾਂਡ ਹੈ ਉਹ ਪੂਰੀ ਹੋਈ ਨੰਬਰ 'ਚ ਵੀ ਬਹੁਤ ਜ਼ਿਆਦਾ ਸੀਗੇ ਜਨਤਾ ਦਾ ਵੀ ਸਾਥ ਸੀਗਾ ਜ਼ਰੂਰ ਇਕੱਠੇ ਹੋਏ ਹੋ ਕੈਬ ਵਾਲੇ ਸਾਰੇ ਦੇ ਸਾਰੇ ਪਰ ਤੁਸੀਂ ਕੁਝ ਸੋਚਿਆ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਅੱਗੇ ਲੈ ਕੇ ਜਾਓਗੇ ਜੇ ਪੁਲਿਸ ਪ੍ਰਸ਼ਾਸਨ ਨੇ ਸ਼ਾਮ ਤੱਕ ਜਾਂ ਨਾ ਉਹਨਾਂ ਨੇ ਕਿਹਾ ਵੀ ਤੁਸੀਂ ਨਹੀਂ ਬੈਠ ਸਕਦੇ ਫਿਰ ਤੁਸੀਂ ਕੀ ਕਰੋਗੇ? ਮੈਮ ਅਗਰ ਇਹ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ ਪ੍ਰਸ਼ਾਸਨ ਇਹ ਸੋਚ ਰਿਹਾ ਹੋਵੇ ਕਿ ਚੰਡੀਗੜ੍ਹ ਜਾਂ ਪੰਚਕੂਲਾ ਜਾਂ ਮੌਲੀ ਦੇ ਅੱਜ ਬੰਦੇ ਬੈਠੇ ਆ ਤੇ ਸਿਰਫ ਅੱਜ ਇੱਥੇ ਹੀ ਬੈਠਣਗੇ ਜਾਂ ਇਹ ਗੱਡੀਆਂ ਬੰਦ ਕਰਨਗੇ ਇਹ ਮੋਹਿਮ ਮੈਮ ਉਸ ਪੂਰੇ ਸਟੇਟ ਤੇ ਆਲ ਓਵਰ ਇੰਡੀਆ ਦਿੱਲੀ ਤੱਕ ਸਾਨੂੰ ਫੋਨ ਆ ਗਏ ਨੇ ਸਾਰੀਆਂ ਗੱਡੀਆਂ ਓਲਾ ਉਬਰ ਦੀਆਂ ਜਿਹੜੀ ਵੀ ਐਪਲੀਕੇਸ਼ਨ ਚੱਲਦੀਆਂ ਸਭ ਬੰਦ ਹੋ ਜਾਣੀਆਂ ਜੀ। ਇਹ ਸੰਘਰਸ਼ ਅਸੀਂ ਉਹਨਾਂ ਬਜ਼ੁਰਗਾਂ ਤੋਂ ਹੀ ਸਿੱਖਿਆ ਕਿ ਜੇ ਆਪਣਾ ਹੱਕ ਲੈਣਾ ਹੈ ਤਾਂ ਭਾਵੇਂ ਬੈਠਣਾ ਪਊਗਾ ਤੇ ਅਸੀਂ ਬੈਠ ਰਹੇ ਜੀ। ਉਹਨਾਂ ਨੇ ਸਾਨੂੰ ਸੀਖ ਦਿੱਤੀ ਹੈ ਉਹਨਾਂ ਨੇ ਸਾਡੇ ਪਿੱਛੇ ਜਾਨਾਂ ਵੀ ਦਿੱਤੀਆਂ ਨੇ ਉਹਨਾਂ ਨੇ ਜੇ ਅਗਰ ਆਪਣੀਆਂ ਅੱਧੀਆਂ ਮੰਗਾਂ ਵੀ ਬਣਾ ਲਈਆਂ ਕਹਿੰਦੇ ਸਾਡੀਆਂ ਮੈਂ ਕਿਹਾ ਜੀ ਇੱਕ ਵੀ ਮੰਨ ਲੈਣਾ ਅਸੀਂ ਤਾਂ ਵੀ ਇੱਥੇ ਬੈਠੇ ਹਾਂ ਜੀ। ਪਰ ਗੱਲ ਤਾਂ ਪ੍ਰਸ਼ਾਸਨ ਨੇ ਨਹੀਂ ਮੰਗਣੀ ਨਾ ਬੇਸਿਕਲੀ ਤਾਂ ਇਹ ਕੰਪਨੀਆਂ ਦੇ ਨਾਲ ਗੱਲ ਹੋਣੀ ਹੈ ਸਿੱਧੀ ਸਿੱਧੀ। ਪ੍ਰਸ਼ਾਸਨ ਮੈਂ ਮਿਡਲਰ ਹੈ ਇੱਕ ਪ੍ਰਸ਼ਾਸਨ ਸਾਨੂੰ ਕੈਬ ਕੰਪਨੀਆਂ ਨਾਲ ਜੋੜਨ ਵਾਲਾ ਆ ਤੇ ਪਾਵਰ ਜਿਹੜੀ ਆ ਉਹ ਪ੍ਰਸ਼ਾਸਨ ਕੋਲ ਹੀ ਆ ਕੰਪਨੀਆਂ ਦੇ ਉੱਤੇ ਦਬਿਸ਼ ਬਣਾਉਣ ਦੀ। ਅਸੀਂ ਕੰਪਨੀਆਂ ਨੂੰ ਕੁਝ ਨਹੀਂ ਕਰ ਸਕਦੇ ਹੈਗੇ ਪ੍ਰਸ਼ਾਸਨ ਸਭ ਕੁਝ ਕਰ ਸਕਦਾ ਹੈਗਾ ਤੇ ਅਸੀਂ ਮੰਗ ਕਿਹਦੇ ਕੋਲੋਂ ਕਰਾਂਗੇ? ਪ੍ਰਸ਼ਾਸਨ ਕੋਲ ਹੀ ਕਰਾਂਗੇ ਨਾ ਜੀ ਤੇ ਪ੍ਰਸ਼ਾਸਨ ਹੀ ਸਾਡਾ ਮੰਗਾਂ ਸਾਰੀਆਂ ਮਨਵਾ ਸਕਦਾ ਹੈਗਾ। ਤੁਸੀਂ ਕੁਝ ਕਹਿਣਾ ਚਾਹੋਗੇ ਹੋਰ? ਮੈਮ ਇਹੀ ਬਸ ਬੇਨਤੀ ਕਰਨਾ ਚਾਹੁੰਦਾ ਜੀ ਅਸੀਂ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ ਕੋਈ ਰੋਡ ਬਲਾਕ ਨਹੀਂ ਕਰਾਂਗੇ ਸਾਡੀ ਕਿਸੇ ਕੈਬ ਤੇ ਕੋਈ ਵੀ ਐਮਰਜੈਂਸੀ ਮੈਡੀਕਲ ਸਹੂਲਤ ਮਤਲਬ ਜੇ ਕਿਸੇ ਪੈਸੰਜਰ ਨੂੰ ਹਸਪੀਟਲ ਜਾਣਾ ਹੈ ਤਾਂ ਉਹਦੀ ਸਰਵਿਸ ਸਾਡੀ ਖੁੱਲ੍ਹੀ ਹੈ ਕੋਈ ਵੀ ਕੈਬ ਵਾਲਾ ਉਹਦੀ ਰਾਈਡ ਨੂੰ ਡਿਨਾਈ ਨਹੀਂ ਕਰੇਗਾ ਐਕਸੈਪਟ ਕਰੇਗਾ ਔਰ ਛੱਡ ਕੇ ਆਏਗਾ। ਠੀਕ ਹੈ ਜੀ ਸ਼ਾਂਤਮਈ ਨਾਲ ਢੰਗ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ ਸਾਡੇ ਇਸ ਪ੍ਰੋਟੈਸਟ ਨੂੰ ਸ਼ਾਂਤਮਈ ਢੰਗ ਨਾਲ ਚੱਲਣ ਦੇਣ।
जिस तरीके दे नाल बैठे हुए हो आम तौर पर, क्योंकि हुण बड़ी मैंडेटरी हो गई, बड़ी जरूरी हो गई कैब सर्विस है, हर कोई जिहड़ा हैगा बड़ा सहूलत वाली हैगी है, किसी ने चाहे कितने भी जाना है, एक सैक्टर तो दूसरे सैक्टर भी जाना है चंडीगढ़ दे विच, या एक जगह तो दूजे जगह भी जाना है, तो राइड जिहड़ा मिनट विच कैब अपने फोन पर करके बुला लेंदा है। तो हुण सवेर दे तुहानूं कुछ आ रहे ने फोन वगैरह इस तरीके दे नाल, क्योंकि कस्टमर तो परेशान हो ही रहा। मैम 85% कस्टमर, मैं तो 90 भी कहूँगा जी, हर बंदे को टू व्हीलर है जी जो चंडीगढ़ ट्राई सिटी में रहता है, और हर बंदे को अपनी गड्डी है, वो गड्डी इस करके नहीं कड़ता ना तो उसकी पार्किंग चार्जेस लगते हैं, ना उन्होंने टैक्सी चक्कर है, ना चलान की चक्कर है चंडीगढ़ की, उन्होंने जो अपने रेट से जिन्हें भी उन्होंने कस्टमर 300 रुपये से गड्डी पै रही है, वो अपने नाम नाल जी साड़ी कैब बुक करता, सानू 100 रुपये से छड़ देने असीं उन्होंने, क्योंकि रेट आ साढ़े उस तो भी घट ने, तो वो सर्विस उन्होंने तो लै रहा, वो अगर वो सर्विस बंद कर देंगे जो रेट साडा अज तुसीं अगर ओला उबर बुक करोगे ना जी, जिहड़ा रेट तुहानू डबल दिखता, तुहानू लगता कि वो डबल हो गया, पर वो साडा एक्चुअल रेट 2 साल पुराना है, और रेट अज इनक्रीज होना चाहिए सी, उस तो भी वध होना चाहिए सी, वो सानू मिल ही नहीं रहा। मैम 30 रुपये सी एन जी 2 साल पहला सी जी रेट सारा टाइम। सवाल है सीगा कि सवेरे तुहानू फोन वगैरह आ रहे ने कस्टमर परेशान हो रहे, किन्ने लोग ने जिहड़े तुहानू कह भी रहे होने भी तुसीं जिहड़ी सर्विस ना बंद करो? मैम वो तो सानू ये गल कह रहे हैं कि बहुत वधिया कर रहे हो तुसीं, ये 30-40 रुपये की 50 रुपये की राइड जो तुम लाते रहोगे अं भुखे मरोंगे, जे तुम कोई हक लैना तो बैठे रहो, बस ये सानू कह रहे हैं कस्टमर कह रहे हैं। कई बार तो सानू कहते हैं कि सरदार जी थोड़ी शर्म नहीं आती, तुम 7-8 लाख रुपये की गड्डी पाई है और तुम 40 रुपये ले रहे हो, 40 थोड़ू कितने मिलने के? मैं जी 18 रुपये। तो कहना फिर चला करो यू बंद कर दो। मैं जी अभी फस गए, असं तो गुमराह हो गए जी, असं सू शोषण सरकार कर लिया ने, असं लाचार हैं ना, तो बाहर जा सकते ना इन्होंने रह सकते हूँ, तो इस करके असं हूँ साढ़े को मजबूरी है जी, साड़ी जरूर साड़ी कोई वो नहीं है जी, अभी बहुत तरह राजे है भी साड़ी कोई बैग है सू छड़ा लूगा, साड़ी मजबूरी है, इस करके अभी भुख हड़ताल से बह गए कि भाई कोई तो सोल्यूशन निकलूगा। साढ़े अमनदीप जोड़े कि इतने बैठे ने उन्होंने नाल भी दो लोग होर बैठे ने, इतने सोमवीर बैठे ने, तो नाल ही इंद्रजीत है ना बैठे ने, इंद्रजीत मान बैठे ने, सारे जने इतने स्ट्राइक की हुई इन्होंने, खास करके चक्का जाम कहते किया, देख सकते हो पिछे बैनर लाया हुआ और बैनर ला के इतने बैठे ने सारे, संयुक्त मोर्चा कैब जिहड़ा है उस नाम तो इन्होंने अपना शुरू किया, नो रेट नो सर्विस हंगर स्ट्राइक ते चक्का जाम 15 तक इन्होंने चक्का जाम, मीनस कि जिहड़ी भी ओला उबर या फिर इन ड्राइवर तो या किसी भी ऐप तो जिहड़ी भी कोई कैब की सहूलत सी उन्होंने 15 तरीक तक जिहड़ी बिल्कुल बंद कर रखी है। और उहदे नाल ही जितों तक गल करिए उन्होंने कहा है कि ਜਿਹੜੇ ਹੰਗਰ ਸਟ੍ਰਾਈਕ ਤੇ ਬੈਠੇ ਹਨ ਉਸਕੀ ਭੁੱਖ ਹੜਤਾਲ ਦੀ ਗੱਲ ਹੈਗੀ ਹੈ, ਭੁੱਖ ਹੜਤਾਲ ਦੀ ਜਿੱਥੋਂ ਤੱਕ ਗੱਲ ਹੈ, ਭੁੱਖ ਹੜਤਾਲ ਦੀ ਗੱਲ ਜਿੱਥੋਂ ਤੱਕ ਕਹਿੰਦੇ ਹੈਗੀ ਹੈ, ਤਾਂ ਭੁੱਖ ਹੜਤਾਲ ਹਰ ਹਾਲ ਦੇ ਵਿੱਚ ਸਾਡੀ ਅਣਮਿੱਥੇ ਸਮੇਂ ਤੱਕ ਭੁੱਖ ਹੜਤਾਲ ਰਹੇਗੀ। ਸਾਰੇ ਡਰਾਈਵਰਸ ਇੱਥੇ ਇਕੱਠੇ ਹੋਏ ਹੋਏ ਹੈ ਔਰ ਉਹਨਾਂ ਨੇ ਆਪਣੇ ਵਹੀਕਲ ਜਿਹੜੀਆਂ ਉਹਨਾਂ ਦੀ ਕੈਬ ਸੀਗੀ, ਜਿਹੜੀਆਂ ਉਹਨਾਂ ਦੀਆਂ ਟੈਕਸੀਸ ਸੀਗੀਆਂ, ਜਿਹੜੀਆਂ ਉਹਨਾਂ ਦੇ ਕਾਰਾਂ ਸੀਗੀਆਂ ਜਿਸ ਦੇ ਥਰੂ ਉਹ ਆਪਣਾ ਕੰਮ ਕਾਜ ਕਰ ਰਹੇ ਸੀ, ਉਸ ਨੂੰ ਵੀ ਉਹਨਾਂ ਨੇ ਇਸ ਟਾਈਮ ਇੱਥੇ ਖੜਾ ਕੀਤਾ ਹੋਇਆ, ਬਿਲਕੁਲ ਚੱਕਾ ਜਾਮ ਕੀਤਾ ਹੋਇਆ। ਕਹਿ ਰਹੇ ਨੇ ਕਿ ਸਾਨੂੰ ਬੇਸਿਕ ਸਾਡੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ ਉਹ ਹੈ ਕਿ ਸਾਡੇ ਪੁਰਾਣੇ ਰੇਟ 'ਤੇ ਹੀ ਸਾਨੂੰ ਕੈਬ ਚਲਾਉਣੀ ਪੈਂਦੀ ਹੈ, ਕਸਟਮਰ ਨੂੰ ਬਹੁਤ ਸਸਤਾ ਪੈਂਦਾ, ਪਰ ਸਾਡੇ ਘਰ ਦਾ ਚੁੱਲ੍ਹਾ ਜਿਹੜਾ ਹੈ ਉਹ ਪ੍ਰੋਪਰਲੀ ਨਹੀਂ ਚੱਲ ਸਕ ਰਿਹਾ ਇਸ ਦੇ ਨਾਲ। ਕਹਿੰਦੇ ਅਸੀਂ ਤਾਂ ਪਹਿਲੇ ਹੀ ਸਾਨੂੰ ਤਾਂ ਸਬਜ਼ੀਆਂ ਟਮਾਟਰਾਂ ਕਿਸੇ ਦੇ ਰੇਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਸਾਡਾ ਤਾਂ ਪਹਿਲੇ ਹੀ ਬੰਦ ਹੋਇਆ ਹੋਇਆ, ਅੱਜ ਰੇਟ ਚਾਹੇ ਜਿੰਨੇ ਮਰਜ਼ੀ ਉੱਪਰ ਹੋ ਗਏ ਹੋਣ। ਪਰ ਉਸ ਦੇ ਨਾਲ ਨਾਲ ਹੀ ਉਹਨਾਂ ਨੇ ਕਿਹਾ ਕਿ ਨਾਲੇ ਸਾਡੀ ਇੰਸ਼ੋਰੈਂਸ ਖਾਸ ਕਰਕੇ ਹਮੇਸ਼ਾ ਰਿਸਕ 'ਤੇ ਰਹਿੰਦੀ ਹੈ, ਗੱਡੀ ਵੀ ਔਰ ਖਾਸ ਕਰਕੇ ਡਰਾਈਵਰ ਵੀ, ਔਰ ਇਸ ਕਰਕੇ ਮੈਡੀਕਲ ਇੰਸ਼ੋਰੈਂਸ 5 ਲੱਖ ਔਰ ਟਰਮ ਇੰਸ਼ੋਰੈਂਸ ਦੀ ਜਿੱਥੋਂ ਤੱਕ ਉਹ ਗੱਲ ਕਰ ਰਹੇ, ਉਹਨਾਂ ਨੇ ਕਿਹਾ ਕਿ 10 ਲੱਖ ਤੱਕ ਸਾਡੀ ਕੰਪਨੀ ਕਰਵਾ ਕੇ ਦੇ, ਜਿਸ ਵੀ ਕੰਪਨੀ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ, ਚਾਹੇ ਓਲਾ ਹੈ ਉਬਰ ਹੈ ਜਾਂ ਇਨ ਡਰਾਈਵਰ ਹੈ ਜੋ ਵੀ ਹੈ, ਉਹਨੂੰ ਇਹ ਜ਼ਰੂਰ ਕਰਵਾਉਣੀ ਚਾਹੀਦੀ ਹੈ। ਪਰ ਉਸਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ ਉਹ ਸਾਡੀ ਹਜੇ ਤੱਕ ਘੱਟੋ ਘੱਟ ਕੋਈ ਵੀ ਸੁਣਵਾਈ ਨਹੀਂ ਕਰਨ ਆਇਆ, ਸਗੋਂ ਸਾਨੂੰ ਇੱਥੋਂ ਉੱਠਣ ਦੀ ਵਾਰ ਵਾਰ ਗੱਲ ਵੀ ਕੀਤੀ ਜਾ ਰਹੀ ਹੈ। ਪਰ ਉਸਦੇ ਨਾਲ ਹੀ ਉਹਨਾਂ ਨੇ ਕਿਹਾ ਕਿਉਂਕਿ ਪ੍ਰਸ਼ਾਸਨ ਜਿਹੜਾ ਹੈਗਾ ਉਹ ਹਮੇਸ਼ਾ ਕੰਪਨੀਜ਼ ਦੇ ਵਿੱਚ ਮੀਡੀਏਟ ਕਰਦਾ, ਗੱਲਬਾਤ ਕਰ ਸਕਦਾ ਹੈ, ਅਤੇ ਪ੍ਰਸ਼ਾਸਨ ਨੂੰ ਸਾਡਾ ਜਿਹੜਾ ਹੈ ਉਹ ਸਾਥ ਦੇਣਾ ਚਾਹੀਦਾ ਹੈ, ਔਰ ਸਾਡੇ ਲਈ ਇਹ ਜਿਹੜੀ ਸਾਡੀਆਂ ਮੰਗਾਂ ਨੇ ਉਹਨੂੰ ਮਨਵਾਉਣ ਦੇ ਵਿੱਚ ਜਾਂ ਉਹਨਾਂ ਕੰਪਨੀਜ਼ ਦੇ ਨਾਲ ਕਨਵਰਸੇਸ਼ਨ ਜਿਹੜਾ ਹੈਗਾ ਉਹ ਕਰਨ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ, ਤੁਸੀਂ ਦੇਖਦੇ ਰਹੋ D5 ਚੈਨਲ ਪੰਜਾਬੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ
सिक्ख्या सेहत खेती की बात पावांगे हर पिंड हर शहर जावांगे मनोरंजन नाल जुड़े कलाकारां नाल करवावांगे मुलाकात संघर्षां वाली जिंदगी ते मारांगे चाल की ने साडे कानून फर्ज ते अधिकार की करदी है साडी सरकार की है तुहाडी मुश्किल दा हल D5 चैनल पंजाबी दी कचहरी च होवेगी सिर्फ लोकां दी गल धर्म धरोहर सेहत और संस्कृति की होगी बात अब D5 चैनल हिंदी भी होगा सर D5 चैनल पंजाबी अपनी धरती अपने लोग ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਕੁਲਰਾਜ ਰੰਧਾਵਾ ਅਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।